सत श्री अकाल ते जी आयां नूं जी सारिआं नूं तुहाडा सब दा बहुत-बहुत स्वागत है ਤੁਹਾਡੇ ਆਪਣੇ ਕੁਕਿੰਗ ਚੈਨਲ ਖਾਣਾ ਮਨਪਸੰਦ ਪੰਜਾਬੀ ਵਿੱਚ। ਤੇ ਅੱਜ ਆਪਾਂ ਬਣਾਵਾਂਗੇ ਇਹ ਚਿੱਲੀ ਪਨੀਰ ਮੈਗੀ। ਬਿਲਕੁਲ ਵੱਖਰੇ ਸਟਾਈਲ ਦੀ ਮੈਗੀ ਹੈ, ਤੁਸੀਂ ਜ਼ਰੂਰ ਟਰਾਈ ਕਰਨਾ। ਤੇ ਮੈਗੀ ਕਿੰਨੀ ਖਿੜੀ ਹੈ, ਵਿੱਚੋਂ ਪਨੀਰ ਦੇ ਟੁਕੜੇ ਬਹੁਤ ਹੀ ਵਧੀਆ ਬਣਦੀ ਹੈ, ਬਿਲਕੁਲ ਚਾਈਨੀਜ਼ ਸਟਾਈਲ ਵਿੱਚ। ਤੇ ਆਪਾਂ ਇੱਥੇ ਤਾਂ ਆਈਏ ਆਪਾਂ ਸ਼ੁਰੂ ਕਰਨੇ ਆ। ਇੱਥੇ ਮੈਂ ਪਨੀਰ ਦਾ ਇੱਕ ਵੱਡਾ ਟੁਕੜਾ ਲੈ ਲਿੱਤਾ ਹੈ, ਜਿਹੜਾ 150 ਗ੍ਰਾਮ ਦੇ ਕਰੀਬ ਪਨੀਰ ਹੈ। ਤੇ ਇਹਨੂੰ ਅਸੀਂ ਛੋਟੇ ਟੁਕੜਿਆਂ ਵਿੱਚ ਕੱਟ ਕਰ ਲਾਂਗੇ। ਜਿੰਨੇ ਸਾਈਜ਼ ਦੇ ਤੁਹਾਨੂੰ ਟੁਕੜੇ ਪਸੰਦ ਹੋਣ ਉਨੇ ਸਾਈਜ਼ ਦੇ ਤੁਸੀਂ ਕੱਟ ਕਰ ਲਓ। ਇਹ ਹੋਮਮੇਡ ਪਨੀਰ ਹੈ ਤੇ ਇਸ ਵਾਸਤੇ ਬਹੁਤਾ ਸੌਫਟ ਪਨੀਰ ਹੈ, ਤੁਸੀਂ ਵੇਖ ਸਕਦੇ ਹੋ। ਜੇ ਤੁਸੀਂ ਚਾਹੋਗੇ ਤਾਂ ਮੈਂ ਪਨੀਰ ਦੀ ਰੈਸਿਪੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ। ਪਨੀਰ ਦੇ ਟੁਕੜੇ ਇੱਕੋ ਸਾਈਜ਼ ਦੇ ਹੋਣੇ ਚਾਹੀਦੇ ਨੇ, ਜਿਸ ਨਾਲ ਜਿਹੜੇ ਮੈਗੀ ਵਿੱਚ ਇਹ ਜਦ ਆਣਗੇ ਤਾਂ ਬਹੁਤ ਹੀ ਸਵਾਦ ਲੱਗਣਗੇ। ਤੇ ਇੱਥੇ ਇੱਕ ਬਾਉਲ ਵਿੱਚ ਸ਼ਿਫਟ ਕਰ ਦਾਂਗੇ ਅਸੀਂ ਸਾਰੇ ਦੇ ਸਾਰੇ ਪਨੀਰ ਦੇ ਟੁਕੜੇ। ਤੇ ਹੁਣ ਅਸੀਂ ਇਹਨੂੰ ਸੀਜ਼ਨ ਕਰਨਾ ਹੈ, ਯਾਨੀ ਕਿ ਟੇਸਟ ਦੇਣਾ ਹੈ। ਤੇ ਇਹਦੇ ਵਿੱਚ ਪਾਣਗੇ ਅਸੀਂ ਨਮਕ ਐਡ ਕਰ ਦਾਂਗੇ, 1/4 ਚਮਚ ਜਿੰਨਾ ਨਮਕ ਐਡ ਕੀਤਾ ਇਹਨੂੰ ਕੋਟ ਕਰਨ ਲਈ। ਤੇ ਹੁਣ ਇੱਥੇ ਲਿੱਤਾ ਹੈ 2 ਟੇਬਲ ਸਪੂਨ ਜਿੰਨਾ ਕੌਰਨਫਲਾਰ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਕੋਟ ਕਰਨਾ ਹੈ। ਤੇ ਇਸ ਤਰੀਕੇ ਨਾਲ ਟੌਸ ਕਰਾਂਗੇ, ਹਿਲਾਵਾਂਗੇ ਕਟੋਰੇ ਨੂੰ ਤੇ ਚਾਰੋਂ ਪਾਸੋਂ ਕੋਟ ਹੋ ਜਾਣੇ ਚਾਹੀਦੇ ਨੇ। ਤੇ ਜੇ ਇਹ ਚਿਪਕਦਾ ਹੈ ਤੇ ਇਸ ਤਰੀਕੇ ਨਾਲ ਤੁਸੀਂ ਚਮਚ ਨਾਲ ਇਹਨੂੰ ਚੰਗੀ ਤਰ੍ਹਾਂ ਹਿਲਾ ਸਕਦੇ ਹੋ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਇਹ ਚੰਗੀ ਤਰ੍ਹਾਂ ਕੋਟ ਹੋ ਚੁੱਕਿਆ ਹੈ। ਤੁਸੀਂ ਚਾਹੋ ਤੇ ਇਹਦੇ ਵਿੱਚ ਜਿੰਜਰ ਗਾਰਲਿਕ ਪੇਸਟ ਵੀ ਐਡ ਕਰ ਸਕਦੇ ਹੋ। ਤੇ ਮਾੜਾ ਜਿਹਾ ਕੌਰਨਸਟਾਰਚ ਜਿਹੜਾ ਹੈ ਹੋਰ ਐਡ ਕਰ ਰਹੀ ਹਾਂ ਤਾਂ ਕਿ ਚਾਰੋਂ ਪਾਸੇ ਚੰਗੀ ਤਰ੍ਹਾਂ ਇਹ ਕੋਟ ਹੋ ਜਾਏ। ਤੇ ਤੁਸੀਂ ਵੇਖ ਸਕਦੇ ਹੋ ਸਾਰੇ ਦੇ ਸਾਰੇ ਟੁਕੜੇ ਜਿਹੜੇ ਨੇ ਉਹ ਕੋਟ ਹੋ ਚੁੱਕੇ ਨੇ ਚਾਰੋਂ ਪਾਸੋਂ। ਤੇ ਇਹਦੇ ਇਸ ਤਰੀਕੇ ਨਾਲ ਜਦ ਅਸੀਂ ਕੋਟ ਕਰਾਂਗੇ ਤੇ ਜਿਹੜੀ ਕੋਟਿੰਗ ਹੈ ਉਹ ਉਤਰਦੀ ਨਹੀਂ ਹੈ। ਤੇ ਇੱਥੇ ਮੈਂ 2 ਪਾਊਚ ਲਿੱਤੇ ਨੇ ਮੈਗੀ ਦੇ, ਵੱਡੇ ਵਾਲੇ ਪਾਊਚ ਨੇ। ਤੇ ਹੁਣ ਅਸੀਂ ਇਹਨੂੰ ਬੋਇਲ ਕਰਨ ਵਾਸਤੇ ਰੱਖਾਂਗੇ। ਤੇ ਬੋਇਲ ਕਰਨ ਲਈ ਮੈਂ ਇੱਥੇ 4 ਕੱਪ ਜਿੰਨਾ ਪਾਣੀ ਲਿੱਤਾ ਹੈ। 4-5 ਕੱਪ ਪਾਣੀ ਖੁੱਲ੍ਹੇ ਪਾਣੀ ਵਿੱਚ ਬੋਇਲ ਕਰਨੀ ਹੈ ਅਸੀਂ। ਤੇ ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ ਤੇ ਇਹਦੇ ਵਿੱਚ ਪਾਵਾਂਗੇ 1 ਛੋਟਾ ਚਮਚ ਨਮਕ ਦਾ। ਇਸ ਤਰੀਕੇ ਨਾਲ ਜਿਹੜਾ ਮੈਗੀ ਹੈ ਉਹ ਫਿੱਕੀ ਨਹੀਂ ਲੱਗਦੀ, ਨਮਕ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਹੈ। ਤੇ ਹੁਣ ਅਸੀਂ ਇਹਨੂੰ ਬੋਇਲ ਹੋਣ ਦੇਵਾਂਗੇ ਪਾਣੀ ਨੂੰ। ਬੋਇਲ ਹੋਣ ਤੋਂ ਬਾਅਦ ਹੀ ਮੈਗੀ ਐਡ ਕਰਨੀ ਹੈ। ਇਸ ਤਰੀਕੇ ਨਾਲ ਮੈਗੀ ਜਿਹੜੀ ਹੈ ਉਹ ਚਿਪਕਦੀ ਨਹੀਂ ਹੈ ਤੇ ਖਿੜੀ ਬਣਦੀ ਹੈ। ਤੇ ਮੈਗੀ ਨੂੰ 2-3 ਮਿੰਟ ਬੋਇਲ ਕਰਨ ਤੋਂ ਬਾਅਦ ਅਸੀਂ ਇਹਨੂੰ ਛਾਣ ਕੇ ਅਲੱਗ ਕਰ ਲਾਂਗੇ, ਛਲਨੀ ਤੋਂ ਛਾਣ ਲਾਂਗੇ। ਤੇ ਇੱਥੇ ਮੈਗੀ ਜਿਹੜੀ ਹੈ ਉਹ ਕੁੱਕ ਹੋ ਚੁੱਕੀ ਹੈ। ਤੇ ਪਾਣੀ ਜਿਹੜਾ ਹੈ ਉਹ ਪੂਰੇ ਤਰੀਕੇ ਨਾਲ ਸੁੱਟਣਾ ਨਹੀਂ ਹੈ, ਜੇ ਬਾਅਦ 'ਚ ਸਾਨੂੰ ਜ਼ਰੂਰਤ ਹੋਈ ਤਾਂ ਅਸੀਂ ਯੂਜ਼ ਕਰਾਂਗੇ। ਤੇ ਇੱਥੇ ਮੈਂ ਅੱਧੀ ਕੌਲੀ ਜਿੰਨਾ ਪਾਣੀ ਜਿਹੜਾ ਹੈ ਉਹ ਸਾਈਡ 'ਤੇ ਨਿਕਾਲ ਲਿਆ ਹੈ। ਤੇ ਬਾਕੀ ਜਿਹੜੀ ਹੈ ਮੈਗੀ ਉਹਨੂੰ ਛਾਣ ਕੇ ਸਾਈਡ 'ਤੇ ਰੱਖ ਦਿੱਤਾ ਹੈ ਛਲਨੀ ਵਿੱਚ, ਤਾਂ ਕਿ ਮੈਗੀ ਜਿਹੜੀ ਹੈ ਉਹ ਚਿਪਕੇ ਨਹੀਂ ਤੇ ਖਿੜੀ ਬਣੇ। ਤੇ ਠੰਡੇ ਪਾਣੀ ਨਾਲ ਧੋ ਵੀ ਲਈ ਹੈ ਤਾਂ ਕਿ ਜਿਹੜਾ ਇਹਦੇ ਉੱਤੇ ਸਟਾਰਚ ਹੁੰਦਾ ਹੈ ਉਹ ਵੀ ਅਲੱਗ ਹੋ ਜਾਏ। ਤੇ ਹੁਣ ਅਸੀਂ ਲਵਾਂਗੇ ਇੱਕ ਪੈਨ ਤੇ ਇਹਦੇ ਵਿੱਚ ਐਡ ਕਰਾਂਗੇ 2 ਟੇਬਲ ਸਪੂਨ ਜਿੰਨਾ ਆਇਲ। ਤੁਸੀਂ ਆਇਲ ਜੋ ਵੀ ਤੁਸੀਂ ਪ੍ਰੈਫਰ ਕਰੋ ਉਹ ਲੈ ਸਕਦੇ ਹੋ, ਬਟਰ ਵੀ ਯੂਜ਼ ਕਰ ਸਕਦੇ ਹੋ। ਤੇ ਹੁਣ ਕਮ ਆਇਲ ਵਿੱਚ ਹੀ ਅਸੀਂ ਜਿਹੜੇ ਪਨੀਰ ਦੇ ਟੁਕੜੇ ਨੇ ਉਹਨਾਂ ਨੂੰ ਫਰਾਈ ਕਰਾਂਗੇ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਮੈਂ ਵੱਖਰੇ ਪਾ ਰਹੀ ਹਾਂ, ਇਕੱਠੇ ਨਹੀਂ ਐਡ ਕਰਨੇ, ਨਹੀਂ ਤਾਂ ਸਾਰੇ ਦੇ ਸਾਰੇ ਟੁਕੜੇ ਜਿਹੜੇ ਨੇ ਉਹ ਚਿਪਕ ਜਾਣਗੇ। ਤੇ ਇਸ ਤਰੀਕੇ ਨਾਲ ਅਸੀਂ ਚਾਰੋਂ ਪਾਸੋਂ ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰਨਾ ਹੈ ਮੀਡੀਅਮ ਫਲੇਮ 'ਤੇ, ਬਹੁਤ ਜ਼ਿਆਦਾ ਹਾਈ ਫਲੇਮ 'ਤੇ ਨਹੀਂ ਕਰਨਾ, ਨਹੀਂ ਤਾਂ ਪਨੀਰ ਜਿਹੜਾ ਹੈ ਉਹ ਸੜ ਜਾਏਗਾ। ਤੇ ਇੱਥੇ ਜਿਹੜਾ ਇਹ ਕੌਰਨਫਲਾਰ ਬਚਿਆ ਦਾ ਹੈ ਇਹਦੇ ਵਿੱਚ ਕਾਫੀ ਫਲੇਵਰ ਹੈ ਤੇ ਇਹ ਗ੍ਰੇਵੀ ਨੂੰ ਗਾੜਾ ਕਰਨ ਲਈ ਕੰਮ ਆਏਗਾ। ਤੇ ਇੱਥੇ ਜਿਹੜਾ ਪਾਣੀ ਅਸੀਂ ਰੱਖਿਆ ਸੀ ਉਹ ਵੀ ਯੂਜ਼ ਕਰ ਸਕਦੇ ਹੋ, ਜਾਂ ਫਿਰ ਵੱਖਰਾ 1/4 ਕੱਪ ਜਿੰਨਾ ਪਾਣੀ ਇਸ ਕਟੋਰੇ ਵਿੱਚ ਐਡ ਕਰਕੇ ਚੰਗੀ ਤਰ੍ਹਾਂ ਹਿਲਾ ਲਾਂਗੇ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਪਨੀਰ ਜਿਹੜਾ ਹੈ ਉਹਦੇ 'ਤੇ ਕਲਰ ਆਉਣ ਲੱਗਿਆ ਹੈ, ਕਿਸ ਤਰੀਕੇ ਨਾਲ ਗੋਲਡਨ ਹੋਣ ਲੱਗਿਆ ਹੈ। ਤੇ ਜੇ ਪਨੀਰ ਦੇ ਟੁਕੜੇ ਥੋੜ੍ਹੇ ਚਿਪਕਣ ਤਾਂ ਤੁਸੀਂ ਇਹਨਾਂ ਨੂੰ ਸਪੈਚੂਲਾ ਜਾਂ ਚਮਚ ਦੀ ਹੈਲਪ ਨਾਲ ਅਲੱਗ ਕਰ ਸਕਦੇ ਹੋ। ਤੇ ਇਹਨਾਂ ਨੂੰ ਬਿਲਕੁਲ ਗੋਲਡਨ ਕਲਰ ਆਉਣ ਤੱਕ ਅਸੀਂ ਫਰਾਈ ਕਰਾਂਗੇ। ਪਨੀਰ ਚੰਗੀ ਤਰ੍ਹਾਂ ਫਰਾਈ ਹੋ ਚੁੱਕਿਆ ਹੈ ਤੇ ਇਸ ਨੂੰ ਅਸੀਂ ਕਿਸੇ ਬਰਤਨ ਵਿੱਚ ਕੱਢ ਲਾਂਗੇ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਬਿਲਕੁਲ ਗੋਲਡਨ ਕਲਰ ਆ ਚੁੱਕਿਆ ਹੈ ਤੇ ਬਿਲਕੁਲ ਕਰਾਰਾ ਪਨੀਰ ਫਰਾਈ ਹੋਇਆ ਹੈ। ਤੇ ਚਾਰੋਂ ਤਰਫ ਕੋਟਿੰਗ ਬਹੁਤ ਹੀ ਚੰਗੀ ਤਰੀਕੇ ਨਾਲ ਹੋਈ ਹੈ। ਤੇ ਹੁਣ ਸੇਮ ਪੈਨ ਵਿੱਚ ਅਸੀਂ ਮੈਗੀ ਦਾ ਜਿਹੜਾ ਅਗਲਾ ਪ੍ਰੋਸੈਸ ਹੈ ਉਹ ਕਰਾਂਗੇ। ਤੇ ਇਹਦੇ ਵਿੱਚ ਐਡ ਕਰਾਂਗੇ ਗਾਰਲਿਕ, ਯਾਨੀ ਕਿ ਲਸਣ। ਇੱਥੇ ਮੈਂ 8 ਤੋਂ 10 ਕਲੀਆਂ ਲਸਣ ਦੀਆਂ ਐਡ ਕੀਤੀਆਂ ਨੇ ਬਾਰੀਕ ਚੌਪ ਕਰਕੇ। ਤੇ ਇਹਨਾਂ ਨੂੰ ਗੋਲਡਨ ਕਲਰ ਆਉਣ ਤੋਂ ਬਾਅਦ ਅਸੀਂ ਇੱਕ ਵੱਡਾ ਪਿਆਜ਼ ਐਡ ਕਰ ਦਾਂਗੇ, ਉਹ ਵੀ ਬਾਰੀਕ ਚੌਪ ਕੀਤਾ ਹੋਇਆ ਹੈ। ਤੇ ਹੁਣ ਅਸੀਂ ਐਡ ਕਰਾਂਗੇ ਸਬਜ਼ੀਆਂ, ਜਿਹਦੇ ਵਿੱਚ ਅਸੀਂ ਐਡ ਕਰਾਂਗੇ
शिमला मिर्च एक वड्डे साइज़ दी, गाजर जिहड़ी है वो मैं इस तरीके नाल लंबे लंबे जूलियन कट कर लिते ने ते तुसी बरीक भी चॉप कर सकते हो। ते इत्थे हरी मिर्च है एक ते लाल मिर्च, जे तुहानू बहुत ही तिखी मैगी चाहिदी है तो 2 ਤੋਂ 3 मिर्चां तुसी होर ऐड कर सकते हो। ये तुहाडे टेस्ट के अकॉर्डिंगली तुसी सैट कर सकते हो। तो इत्थे सब्जियां जिहड़ियां ने वो रोस्ट हो चुकियां ने ते हुण असी 1 छोटा चम्मच जिन्नी सोया सॉस ऐड करांगे। तुसी जिंजर भी ऐड कर सकते हो, अदरक मैं ऐड नहीं कीती। ते 1 टीस्पून असी ऐड कीती है जिहड़ी शेजवान सॉस होंदी है वो, ते नाल ही असी चिली सॉस भी ऐड कीती है 1 टीस्पून जिन्नी, 2 टेबल स्पून टोमैटो कैचअप। ते हुण जिहड़े मैगी मसाला दे पाउच ने वो भी ऐड कर दिते ने, मैं 2 ਦੇ 2 पाउच पूरे पा दिते ने। ते हुण चंगी तरह इन्हां नूं मिक्स करांगे। गैस का फ्लेम जिहड़ा है वो बिल्कुल लो है। तो हुण असी ऐड करांगे वो कॉर्नफ्लावर वाला पानी जिहड़ा असी साइड ते रखिया सी। ते हुण चंगी तरह मिक्स कर लांगे इस नूं। ते पनीर भी मैं नाल ही ऐड कर दिता है। तो चंगी तरीके नाल मिक्स करन तो बाद तुसी वेखोगे कि यह बिल्कुल थिक जी सॉस बन गई है। तो हुण असी इस सॉस नूं 1 मिनट वास्ते कुक करना है ताकि कोई भी कच्चापन ना रहे। तो ਇਹਦੇ ਵਿੱਚ ऐड कर देंगे पानी जिहड़ा असी साइड ते रखिया सी मैगी वाला, वही पानी ऐड कर रही हाँ मैं। इस सॉस विच काफ़ी नमक होंदा है तो इस वास्ते मैं नमक ऐड नहीं किया ਇਹਦੇ ਵਿੱਚ अलग तो तुसी टेस्ट कर सकते हो। तो मैगी भी असी नमक के पानी विच बॉयल की सी ते इसनूं भी ऐड नमक डालण की ज़रूरत नहीं है। तो मैगी मसाला विच भी नमक हुंदा है। तो इत्थे इन्हां नूं चंगी तरह मिक्स कर लांगे। ये तुसी अपने टेस्ट के अकॉर्डिंगली थोड़ी सॉसी बना सकते हो, इनू थोड़ा लिक्विड भी रख सकते हो, बट साडे घर विच जिहड़ी मैगी है वो थोड़ी ड्राई पसंद की जाती है तो इस वास्ते मैं इस विच पानी ऐड नहीं किया। तो हुण लास्ट विच ऐड करांगे 1 छोटा चम्मच सिरका खटास वास्ते। तो साडी मैगी जिहड़ी है वो रेडी हो चुकी है, चिली पनीर मैगी। तुसी भी एक बार चिली पनीर मैगी ज़रूर ट्राई करना, तुहानू बहुत पसंद आएगी। जे तुसी चिली पनीर दे फैन हो तो तुहानू बहुत पसंद आने वाली है। तो इत्थे लास्ट विच ऐड किया है हरा धनिया, बहुत ही माड़ा जिहा। तो हुण असी इहनू सर्व कर लांगे। देख सकते हो तुहानू मेरे तो मूँह च पानी आ रहा है। तो तुसी भी ज़रूर दसना कि तुहानू यह रेसिपी किहो जी लगी। जे तुहानू यह रेसिपी पसंद आए तो प्लीज़ इस वीडियो नू लाइक ते शेयर ज़रूर करना अपनी फैमिली ते फ्रेंड्स दे नाल। तुहाडा वीडियो वेखण लई बहुत बहुत शुक्रिया तुहानू। ते कमेंट्स विच मैनू ज़रूर दसना कि तुसी कित्थों वीडियो वेख रहे हो। तो मैनू बहुत बहुत खुशी होंदी है जान के कि तुसी किस थां तो वीडियो वेख रहे हो। तो वीडियो नू लाइक ते शेयर करना तुहाडा बहुत बहुत शुक्रिया। तो मैनू लगता है तुहानू मेरी रेसिपीज़ पसंद आ रही ने। जे पसंद आ रही ने तो वीडियो नू लाइक करके चैनल नू सपोर्ट करो तो शेयर ज़रूर करो। तुहाडा बहुत बहुत शुक्रिया। थैंक्स फॉर वॉचिंग। सत श्री अकाल। तो हुण आपां मिलांगे एक होर नई रेसिपी नाल। तो वेखते रहिए खाना मनपसंद पंजाबी। तुहाडा बहुत बहुत शुक्रिया। तो यह वेखो पनीर कितना सॉफ्ट है, तो मैगी जिहड़ी है वो कितनी खिड़ी खिड़ी बनी है। जे तुहाडे भी मूँह विच पानी आ रहा है तो मैनू ज़रूर दसना, तो ट्राई ज़रूर करना। धन्यवाद।